पति पत्नी का रिश्ता सब तो पवित्र रिश्ता मनिया जाता है क्योंकि विआह के सत्त फेरों के सत्त जनमानी कसम खाई जाने ने पर हुण दूजे पासे ये रिश्ते प्रेम संबंधा की पेंट चढ़ते दिखाई दे रहे हैं जिसकी ताज़ा मिसाल देखने नाभा की तहसील भालसा विखे मिली है जिथे पुलिस के वालों बीते दिन एक अपाहज व्यक्ति के गुमशुदा होने की गुत्थी सुलझा लिया गया जिस विच उक्त व्यक्ति की पत्नी ने अपने बचपन के प्रेमी के नाल मिलकर अपने पति की हत्या कर दी। मृतक के पिता कृष्ण लाल ने भालसा पुलिस को दरखास्त दी कि उसका 31 साल अपाहज पुत्र कुलविंदर सिंह जो कि 25 मई 2021 लुधियाना विखे पेपर देने लिए कह के घरों चला गया। उन्होंने दस्सिया कि शाम 7 बजे कुलविंदर सिंह ने फोन द्वारा माता को दस्सिया कि वह अपने कुछ मित्रों के नाल श्री अमृतसर साहब विखे मत्था टेकन जा रहा है पर जो रात को 10 बजे तो बाद कुलविंदर सिंह ने फोन किया तो उसके दोस्त ने फोन चुकया तो कहा कि कुलविंदर बाहर शॉपिंग करने गया है और उस तो बाद फोन बंद कर दिता। इस मौके मृतक कुलविंदर सिंह के माता पिता ने कहा कि मेरी नूह ने मेरे लड़के के गल में चुन्नी पा के अपने प्रेमी और उसके साथियों मिल के गला घोट के मार दिता। मेरी नूह के बचपन के प्रेमी और उसके चार दोस्तों ने मेरे मुंडे को दारू पिला के मौत के घाट उतारिया उस तो बाद गंदे नाले में लाश में सुट दिता। मेरी नूह ने यह सारी वारदात वाली गल को कबूल भी किया उसको बनती घड़ी तो घड़ी सज़ा मिलनी चाहिए। इस मौके जो नाभा के DSP राजेश छिब्बर के साथ गलबात की गई तो उन्होंने दसा कि भालसा थाने के कुलविंदर सिंह की 25 मई को गुमशुदगी की रिपोर्ट दर्ज की गई थी। जब भालसा पुलिस के वालों गुम हुए कुलविंदर सिंह की भाल शुरू की गई तो यह मामला कतल का बन गया और मृतक की पत्नी ने अपने प्रेमी और उसके दोस्त न मिलकर पति की हत्या कर दी। हुण भालसा पुलिस ने गुमशुदगी की रिपोर्ट में वादा करके कतल केस के दोषियों को गिरफ्तार कर लिया है और 3 दिनों का पुलिस रिमांड हासिल किया गया है। एक दोषी अजय गिरफ्त तो बाहर है जिसकी जल्द ही गिरफ्तारी की जाएगी। की नाम है जी अपना? मेरा नाम जी कृष्ण लाल है जी। मेरे बाप का नाम श्री भगवान दास है जी। कृष्ण लाल जी थोड़ा बेटा सीगा जिहड़ा ए जी दी जिहनू मौत दे घाट उतारिया गया उहदी पत्नी वल्लों अपने कुछ साथियों नाल रल के जी। सर मेरा पेड़ा सीगा क्लीनिक दा कम करदा सीगा डॉक्टर मिंदर कोल मान मेडिकल ते कम कर रहा सीगा। हैंडीकैप्ट सीगा इक लत्तों जी जी। उसका ब्याह करतारपुर श्री राजू राम की लड़की नाल होया हुआ सीगा जी जिहदा नाम लक्ष्मी देवी सीगा जी। उसने अपने प्रेमियों नाल रल के मेरे पुत्र का कतल करता। गल दे विच उन्होंने चुन्नी पाई मेरी नूह ने ते उहदे इक प्रेमी बचपन का दोस्त सीगा जिहड़ा ਉਹ ਸੀਗਾ ਚਾਰ ਉਹਦੇ ਨਾਲ 3 ਦੋਸਤ ਹੋਰ ਸੀਗੇ। ਉਹਨਾਂ ਨੇ ਬਾਹਾਂ ਫੜੀਆਂ ਲੱਤਾਂ ਫੜੀਆਂ ਹੋਈਆਂ ਸੀਗੀਆਂ। ਉਹਨੂੰ ਦਾਰੂ ਪਿਲਾ ਕੇ ਐਂ ਪੂਰਾ ਟੈਟ ਕਰਕੇ ਮੇਰੇ ਪੁੱਤ ਨੂੰ ਮਾਰ ਕੇ ਉਹਨਾਂ ਨੇ ਗੰਦੇ ਨਾਲੇ ਦੇ ਵਿੱਚ ਸਿੱਟਤਾ ਅਤੇ ਉਹਨਾਂ ਗੰਦੇ ਨਾਲੇ ਦੇ ਵਿੱਚ ਸਿੱਟਦਾ ਜੋ ਸੀਗੇ SHO ਸਾਹਿਬ ਨੇ ਉਹਨਾਂ ਨੂੰ ਫੜਿਆ ਮੇਰੇ ਕੋਲੋਂ ਉਹਨਾਂ ਨੇ ਬਿਆਨ ਲਿਆ। ਉਹਨਾਂ ਨੰਬਰ ਟਰੇਸ ਕਰਵਾਈ। ਨੰਬਰ ਟਰੇਸ ਦੇ ਆਧਾਰ 'ਤੇ ਨਾਲ ਉਹਨਾਂ ਨੇ ਦੱਸਿਆ ਮੈਨੂੰ ਕਿ ਵੀ ਤੇਰੇ ਜਲੰਧਰ ਦੇ ਕੋਲ ਵੀ ਲੋਕੇਸ਼ਨ ਬੰਦ ਹੋ ਰਹੀ ਹੈ ਵੀ ਉੱਥੇ ਦੇਖਭਾਲ ਕਰਦੇ ਹਾਂ। ਉਹਨਾਂ ਨੇ ਫਿਰ ਭਾਲ ਕਰਕੇ ਸਮੇਤ ਪੁੱਛ ਗਿੱਛ ਦੇ ਦੌਰਾਨ ਮੇਰੀ ਉਹਨੂੰ ਲਾਠੀਆਂ ਨੂੰ ਬੁਲਾਇਆ ਉਹਨਾਂ ਨੇ। ਉਹਨਾਂ ਦੇ ਸਾਹਮਣੇ ਕਬੂਲ ਕੀਤਾ ਮੇਰੇ ਸਾਹਮਣੇ ਕਬੂਲ ਕੀਤਾ ਉਹਨੇ ਵੀ ਹਾਂ ਮੈਂ ਮਾਰ ਕੇ ਸਿੱਟਤਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਰਲ ਕੇ। ਉਹਨੇ ਆਪਣੇ ਰਿਸ਼ਤੇ ਨੂੰ ਇਹੋ ਜਿਹੇ ਨੂੰ ਦਰਦ ਨਾਲ ਹਾਸੇ ਨਾਲ ਬਤਾਇਆ ਜੋ ਕਿ ਸ਼ਰਮਨਾਸ਼ ਇਹੋ ਜਿਹਾ ਕਿਸੇ ਨਾਲ ਨਹੀਂ ਹੋ ਸਕਦਾ। ਬੱਚਾ ਨੂੰ ਆਪਣੇ ਮਾਂ ਕੋਲ ਛੱਡ ਗਈ ਸੀਗੀ। ਹਾਂ ਜੀ ਜੇ ਕਦੇ ਇਹ ਵੀ ਨਾਲ ਹੁੰਦਾ ਸ਼ਾਇਦ ਇਹ ਵੀ ਨਾ ਅੱਜ ਮੈਨੂੰ ਮਿਲਦਾ ਮੇਰੇ ਪੁੱਤ ਦੇ ਤਾਂ ਦੇ ਨਾਲ ਇਹ ਵੀ ਨਾ ਮਿਲਦਾ ਜੀ। ਹਾਂ ਜੀ ਉਹਦੀ ਮਾਂ ਦੀ ਰਲੀ ਮੁਲੀ ਭੁਗਤ ਹੋ ਸਕਦੀ ਹੈ ਮੈਨੂੰ ਲੱਗਦਾ। ਕੀ ਕਹਿੰਗੇ ਉਹ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਇੱਕ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਜਨਮਾਂ ਜਨਮਾਂ ਦਾ ਸਾਥ ਮੰਨਿਆ ਜਾਂਦਾ ਪਰ ਅੱਜ ਕਲ ਯੁੱਗ ਦੇ ਵਿੱਚ ਇਹ ਰਿਸ਼ਤੇ ਨੂੰ ਤਾਰ ਤਾਰ ਕੀਤਾ ਜਾ ਰਿਹਾ ਇੱਦਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਕੀ ਮੰਗ ਕਰੇਂਗੇ ਉਹ ਅਜਿਹੇ ਮੁਰਜ਼ਮਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ? ਇਹਨਾਂ ਦੇ ਮੁਰਜ਼ਮਾਂ ਨੂੰ ਇਹੋ ਜਿਹਾ ਨੂੰ ਜੀ ਸਜ਼ਾ ਮਿਲਣੀ ਚਾਹੀਦੀ ਵੀ ਜਿਵੇਂ ਪੁੱਤ ਨੂੰ ਮੇਰੇ ਨੂੰ ਫਾਂਸੀ ਦੇ ਕੇ ਮਾਰਿਆ ਨਾ ਗਲਾ ਘੁੱਟ ਕੇ ਮਾਰਿਆ ਵੀ ਇਸ ਤਰ੍ਹਾਂ ਹੀ ਇਹਨਾਂ ਨੂੰ ਮਾਰਿਆ ਜਾਵੇ ਫਾਂਸੀ ਦਿੱਤੀ ਜਾਵੇ ਤਾਂ ਮੈਂ ਪ੍ਰਸ਼ਾਸਨ ਮੂਹਰੇ ਹੱਥ ਬੰਨ ਕੇ ਬੇਨਤੀ ਕਰਦਾ ਵੀ ਮੇਰੇ ਪੁੱਤ ਨੂੰ ਜਿਵੇਂ ਮਾਰਿਆ ਜਾਂਦਾ ਇਹਨਾਂ ਨੂੰ ਮਾਰਿਆ ਜਾਵੇ ਤਾਂ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ ਜੀ। ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ ਬਈ ਮੈਂ ਇੰਨਾ ਕਹਿਣਾ। ਇਹ ਪੋਤੇ ਦੀ ਮੈਂ ਆਪ ਦੇਖ ਰੇਖ ਕਰੂੰਗਾ ਇਹ ਨਾ ਉਹਨਾਂ ਨੂੰ ਦਿੱਤਾ ਜਾਵੇ ਕਿਤੇ ਰਾਹ ਦਾ ਰੋੜਾ ਇਹ ਨਾ ਬਣ ਜਾਵੇ ਉਹਨਾਂ ਦਾ। ਮੇਰਾ ਬੇਟਾ 25 ਤਰੀਕ ਨੂੰ ਗਿਆ। ਮੇਰੇ ਬੇਟੇ ਨੇ ਸੱਚ ਨਹੀਂ ਦੱਸਿਆ ਉਹਨੂੰ ਕੋਈ ਦਬਾਅ ਪਾਇਆ ਗਿਆ ਸੀ ਮੇਰੇ ਬੇਟੇ ਨੂੰ। 25 ਤਰੀਕ ਨੂੰ ਮੇਰਾ ਬੇਟਾ ਗਿਆ ਅਸੀਂ ਸਾਦੀ ਚਲੇ ਗਏ ਸੀ। ਸਾਦੀ 'ਚੋਂ ਆ ਗਏ ਮੇਰਾ ਮਨ ਠੀਕ ਨਹੀਂ ਸੀ ਵੀ ਮੇਰੇ ਬੇਟੇ ਨੂੰ ਕੁਛ ਹੋ ਜਾਣਾ ਅਸੀਂ ਵਿਆਹ ਨਹੀਂ ਦੇਖਿਆ। ਮੈਂ 25 ਤਰੀਕ ਨੂੰ ਮੇਰਾ ਬੇਟਾ ਇੱਥੋਂ ਗਿਆ 25 ਨੂੰ ਅਸੀਂ ਵਿਆਹ ਗਏ ਸੀ।
मैं घर आई 9 बजे मेरे बेटे ने फोन करया, मैं कुलविंदर पुत तू कित्थे आ? कहिंदा मम्मी मैं तो अंबरसर पहुँच गया। वो नाल सी लक्ष्मी देवी, वो लक्ष्मी देवी नाल सी, उहदे दबाव पाया गया। बाद च जब मैं 10 बजे फोन करया मेरे पुत, मेरे पुत नूं जद खिच तू हो रही सी, मैनू छड़ दो मैनू छड़ दो। बस उस वेले मेरे पुत दे इन्हां ने गल फराए नाल, लक्ष्मी देवी ने अपनी चुन्नी पाई आ, वह मुंडिया ने गल घुटिया, गल घुट के उहदी मौत करी है। मौत करके उहनूं सूबे सुट्टिया गया। इहदी बणदी नहीं सी, मेरा बेटा तां प्यार करदा सी पर उह नहीं सी करदी। ब्याह नूं किन्ना टाइम हो गया सी? ब्याह नूं हो गया ते 10 साल। रहना सहना नूं सानूं चंगा नहीं सी समझदी, क्यों हैंडीकेप्ड सी मेरा बेटा, उहदे करके असीं दबाव खा लैंदे सी उहदा। बस इस कारण उहने कहा मैं शादी दूजी कराउणी आ, मेरे बेटे नूं कहा होणा कोई गल कही होणी, तां मेरे बेटे ने इत्थों घरों पैर पट्टिया। पहलां तलाक दा नाम लैंदी सी, सानूं तां नहीं दस्सिया मेरे बेटे नाल गल, मेरा बेटा कहिंदा तलाक नहीं देणा। बस घरों हुण आई आ बहाने नाल मेरे बेटे नूं बुला ली, आप पेकियां दे गई है, पेकियां दे आ के उहनूं मार खपा के मेरे लड़ नाल लग गई, इत्थे बहि गई पूंजे नाल, वापस इत्थे आ गई मार के। 26 तरीक नूं उह वापस आ गई है, पोस्टर ला के आए हाँ असीं, साढ़े नाल भी गई है नकोदर कन्नी, असीं पोस्टर ला के आए हाँ। बस उहदे नैट दे फोटोआं पाईआं ने, उहदी माँ दा हत्थ विच ही है, उहदी माँ जिन्ने गहने सी साढ़े लुट पुट के अपनी माँ नूं दे आई है जिद्दण गई है, जिहड़ा बस उहनूं फांसी दा हुक्म हो जाए चारां नूं जिन्ने मेरे उहदा घर च इदां दा ਵਿਵਹਾਰ ਸੀਗਾ, ਲੜਦੀ ਝਗੜਦੀ ਸੀਗੀ, ਉਹ ਤੁਸੀਂ ਉਹਦੇ ਪੇਕੇ ਪਰਿਵਾਰ ਨਾਲ ਗੱਲ ਨਹੀਂ ਕੀਤੀ? ਉਹਦੇ ਪੇਕੇ ਪਰਿਵਾਰ ਤਾਂ ਆਪ ਇੱਦਾਂ ਦੇ, ਮਾਂ ਨੇ ਤਾਂ ਇਹ ਕੁਛ ਕਰਾਇਆ, ਮਾੜੇ ਹਾਲਾਤ ਸੀ ਮਾਂ ਦੇ ਵੀ, ਉਹ ਨਾਲ ਉਹਨੂੰ ਲੈ ਜਾਂਦੀ ਸੀ ਗੱਡੀਆਂ ਕਾਰਾਂ 'ਚ, ਕਿ ਉਹਨੂੰ ਰੁਪਈਏ ਮਿਲਦੇ ਸੀ। ਮਾਂ ਨੇ ਤਾਂ ਅੱਜ ਤੱਕ ਸਾਨੂੰ ਫੋਨ ਨਹੀਂ ਕਰਿਆ ਵੀ ਤੇਰਾ ਬੇਟਾ ਕਿੱਥੇ ਗੁੰਮ ਹੋਇਆ, ਜੇ ਮਾਂ ਦਾ ਹੱਥ ਨਾ ਹੁੰਦਾ ਤਾਂ ਮਾਂ ਸਾਡੇ ਕੋਲ ਆਉਂਦੀ ਘਰੇ। ਕੀ ਲੱਗਦਾ ਜੀ ਜਿਹੜਾ ਇਹ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਪਤੀ ਪਤਨੀ ਦਾ ਜਨਮਾਂ ਜਨਮਾਂ ਦਾ ਸਾਥ ਮੰਨਿਆ ਜਾਂਦਾ, ਇਹ ਰਿਸ਼ਤੇ ਤੋਂ ਬਿਨਾਂ ਇਨਸਾਨ ਅਧੂਰਾ ਮੰਨਿਆ ਜਾਂਦਾ, ਪਰ ਇਹ ਰਿਸ਼ਤੇ ਨੂੰ ਵੀ ਤਾਰ ਤਾਰ ਕਰਤਾ, ਦਾਗ ਲਾਤਾ ਜੀ, ਅਜਿਹੇ ਮੁਲਜ਼ਮਾਂ ਨੂੰ ਕੀ ਸਜ਼ਾ ਮਿਲਣੀ? ਬਸ ਇਹਨੂੰ ਫਾਂਸੀ ਦਾ ਹੁਕਮ, ਮੇਰਾ ਤਾਂ ਆਹੀ ਹੈ ਵੀ ਬਸ ਤਿੰਨਾਂ ਚਾਰਾਂ ਨੂੰ ਫਾਂਸੀ ਦਾ ਹੁਕਮ ਹੋ ਜਾਵੇ ਜੀ, ਕਿਉਂ ਮੇਰਾ ਪੋਤਾ ਹੈ, ਹੁਣ ਤਾਂ ਅਸੀਂ ਪਾਲਾਂਗੇ ਨਾਲੇ ਰੋਵਾਂਗੇ, 8 ਸਾਲ ਦਾ, ਇਹਦਾ ਐਂ ਨਹੀਂ ਪਤਾ ਵੀ ਕੱਲ੍ਹ ਨੂੰ ਜੇ ਨਿਕਲ ਕੇ ਆ ਗਏ ਮੇਰੇ ਪੋਤੇ ਨੂੰ ਮਰਵਾ ਸਕਦੀ, ਸਾਨੂੰ ਵੀ ਮਰਵਾ ਸਕਦੀ, ਸਾਨੂੰ ਵੀ ਧਮਕੀ ਦਿੱਤੀ ਹੈ। ਪਤਾ ਨਹੀਂ ਜੇ ਬੱਚਾ ਨਾਲ ਹੁੰਦਾ ਤਾਂ ਬੱਚੇ ਨੂੰ ਵੀ ਮਰਵਾ ਸਕਦੀ? ਹਾਂ ਮਰਵਾ ਸਕਦੀ ਸੀ, ਉਹਦਾ ਕੋਈ ਪਤਾ ਨਹੀਂ ਸੀ ਪੁੱਤ ਨੂੰ, ਉਹਨੂੰ ਤੈਨੂੰ ਪਤਾ ਨਵੀਂ ਆਸ ਕੀ ਚੜ੍ਹੀ ਸੀ, ਉਹ ਮੇਰੇ ਪੁੱਤ ਨੂੰ ਪੋਤੇ ਨੂੰ ਮਰਵਾ ਸਕਦੀ। ਜਦ ਮੇਰਾ ਇਹਨੇ ਪੋਤਾ ਪੁੱਤ ਨਹੀਂ ਬਖਸ਼ਿਆ, ਲੱਤ ਤੋਂ ਵੱਜੀ ਸੀ ਉਹਨੂੰ ਨਹੀਂ ਬਖਸ਼ਿਆ, ਤਾਂ ਮੇਰੇ ਪੋਤੇ ਨੂੰ ਕਿੱਥੇ ਬਖਸ਼ਦੀ? ਸਾਡੇ ਨਾਲ ਕਸਾਈਆਂ ਵਾਲਾ ਕੰਮ ਕਰਦੀ ਸੀ ਘਰੇ, ਉਹਦੇ ਵਰਤਾਵਾ ਚੰਗੇ ਨਹੀਂ ਸੀ। ਲਕਸ਼ਮੀ ਰਾਣੀ ਦੇਵੀ, ਲਕਸ਼ਮੀ ਦੇਵੀ ਨੰਬਰ 2 ਲੈਂਬਰ, ਨੰਬਰ ਰਾਮ ਬੀਜੀ ਉਸਦਾ ਲੜਕਾ 25/5/2021 ਨੂੰ ਲੁਧਿਆਣੇ ਵਿਖੇ ਪੇਪਰ ਦੇਣ ਗਿਆ ਸੀ, ਜਿਹੜਾ ਘਰ ਵਾਪਸ ਨਹੀਂ ਆਇਆ। ਉਸਦੇ ਸੰਬੰਧ ਵਿੱਚ ਮਾਨਯੋਗ SSP ਸਾਹਿਬ ਡਾਕਟਰ ਸੰਦੀਪ ਗਰਗ ਜੀ ਵੱਲੋਂ ਇੱਕ ਟੀਮ ਗਠਨ ਤਿਆਰ ਕੀਤੀ ਗਈ, ਜਿਸਦੇ ਸੰਬੰਧ ਵਿੱਚ SHO ਪਾਸੋਂ ਆਪਣੀ ਟੀਮ ਨਾਲ ਗੁੰਮ ਹੋਏ ਕੁਲਵਿੰਦਰ ਸਿੰਘ ਦੀ ਭਾਲ ਵਿੱਚ ਲੱਗ ਗਏ, ਜਿਨ੍ਹਾਂ ਨੇ ਟੈਕਨੀਕਲ ਤਰੀਕੇ ਨਾਲ ਭਾਲ ਕੀਤੀ। ਜੋ ਇਹ ਗੱਲ ਸਾਹਮਣੇ ਆਈ ਕਿ ਉਸਦੀ ਲੜਕੀ, ਉਸਦੀ ਵਾਈਫ ਲਕਸ਼ਮੀ ਦੇਵੀ ਜੋ ਹੈ ਕਰਤਾਰਪੁਰ ਦੀ ਰਹਿਣ ਵਾਲੀ ਹੈ, ਉਹ ਕੁਲਵਿੰਦਰ ਸਿੰਘ ਨਾਲ 2012 ਵਿੱਚ ਵਿਆਹੀ ਹੋਈ ਸੀਗੀ, ਜਿਸ ਨੇ ਆਪਣੇ ਸਾਥੀਆਂ ਨਾਲ ਆਪਦੇ ਪ੍ਰੇਮੀ ਲੈਂਬਰ ਰਾਮ ਅਤੇ ਉਸਦੇ 2 ਸਾਥੀ BC ਅਤੇ ਮਦਨ ਲਾਲ ਨਾਲ ਮਿਲ ਕੇ ਉਸਦਾ ਚੁੰਨੀ ਨਾਲ ਗਲਾ ਘੁੱਟ ਕੇ ਨਕੋਦਰ ਵਿਖੇ ਗੰਦੇ ਨਾਲੇ ਵਿੱਚ ਸੁੱਟ ਦਿੱਤਾ ਹੈਗਾ।
ਜੋ ਤਫਤੀਸ਼ ਦੌਰਾਨ ਹੁਣ ਤੱਕ ਮ੍ਰਿਤਕ ਦਾ ਉਸ ਗੰਦੇ ਨਾਲੇ ਵਿੱਚੋਂ ਮੋਬਾਈਲ ਬਰਾਮਦ ਹੋ ਗਿਆ ਹੈ। ਬਾਕੀ ਤਫਤੀਸ਼ ਜਾਰੀ ਹੈ। ਦੋਸ਼ੀਆਂ ਨੂੰ ਕੱਲ੍ਹ ਰਿਮਾਂਡ 3 ਦਿਨ ਦਾ ਹਾਸਲ ਕੀਤਾ ਗਿਆ। ਕਤਲ ਕਰਨ ਦਾ ਕੀ ਮਕਸਦ ਹੈ? ਕਤਲ ਕਰਨ ਦਾ ਮਕਸਦ ਇਹ ਹੈ, ਜੋ ਲਕਸ਼ਮੀ ਰਾਣੀ ਹੈ ਇਹਦੇ ਲੈਂਬਰ ਰਾਮ ਨਾਲ ਪਹਿਲਾਂ ਹੀ ਨਜਾਇਜ਼ ਤਾਲੁਕਾਤ ਸਨ, ਜੋ ਇਹਦੇ ਨਾਲ ਪਿੱਛੇ ਲੋਕਡਾਊਨ ਤੋਂ ਪਹਿਲਾਂ 2 ਸਾਲ ਮਲੇਸ਼ੀਆ ਵੀ ਰਹਿ ਕੇ ਆਈ ਸੀ। ਜਿਹੜੀ ਇਹ ਪਹਿਲਾਂ ਦੱਸਿਆ ਗਿਆ ਇਹਨੂੰ ਫੋਨ ਕਰਕੇ ਲਕਸ਼ਮੀ ਨੇ ਉਹਨੂੰ ਉੱਥੇ ਬੁਲਾਇਆ ਅਤੇ ਉੱਥੇ ਕਿਸੇ ਮੋਟਰ 'ਤੇ ਬੈਠ ਕੇ ਸ਼ਰਾਬ ਇਹੋ ਜਿਹਾ ਕੁਛ ਵੀ ਸਾਹਮਣੇ ਆਇਆ? ਇਹ ਗੱਲਾਂ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੋਸ਼ ਅਜੇ ਮੁਲਜ਼ਮ ਨੇ ਜਿਹੜੇ ਸਾਡੇ ਕੋਲ 3 ਦਿਨ ਦੇ ਪੁਲਿਸ ਰਿਮਾਂਡ 'ਚ ਨੇ, ਅਸੀਂ ਉਹਦੀ ਜੋ ਵੀ ਹੈ ਉਹਦੀ ਡੈੱਡ ਬੋਡੀ ਲੱਭ ਰਹੇ ਹਾਂ। ਜੋ ਚੁੰਨੀ ਨਾਲ ਗਲਾ ਘੁੱਟਿਆ ਸੀ ਉਹਦੀ ਬਰਾਮਦਗੀ ਅਤੇ ਹੋਰ ਜੋ ਵੀ ਹੈ ਸਰਕਮਸਟਾਂਸਿਸ ਐਵੀਡੈਂਸ ਅਸੀਂ ਇਕੱਠੀਆਂ ਕਰ ਰਹੇ ਹਾਂ। ਸਾਰੇ ਫੜੇ ਗਏ ਕਿ ਹਜੇ ਕੋਈ ਨਹੀਂ? ਇੱਕ ਸਾਥੀ ਹਜੇ ਰਹਿੰਦਾ, ਉਹਦੀ ਭਾਲ ਜਾ ਰਹੀ ਹੈ। ਜਿਹੜੇ ਇਹਦੀ ਘਰਵਾਲੀ ਉਹ ਆਪ ਇੱਥੇ ਫਿਰ ਦੇ ਲਈ ਪਠਾਣੇ 'ਚ ਵੀ ਜਿਹੜਾ ਹੈਗਾ ਮੇਰਾ ਪਤੀ ਗੁੰਮ ਹੋ ਗਿਆ ਉਹਨੂੰ ਦੱਸੋ? ਹਾਂ ਬਿਲਕੁਲ ਜੀ, ਉਹਨੇ ਵੀ ਇਹ ਗੱਲ ਕੀਤਾ, ਬਟ ਸਾਨੂੰ ਫਿਰ ਜੋ ਵੀ ਅਸੀਂ ਆਪਣੇ ਤਰੀਕੇ ਨਾਲ ਜੋ ਇਨਵੈਸਟੀਗੇਸ਼ਨ ਕੀਤੀ ਆ ਉਹ ਤੋਂ ਸਾਨੂੰ ਸ਼ੱਕ ਹੋ ਗਿਆ ਸੀਗਾ ਵੀ ਜੋ ਲਕਸ਼ਮੀ ਦੇਵੀ ਨੇ ਹੀ ਇਹ ਕਤਲ ਕਰਵਾਇਆ। ਤਾਂ ਬੱਚਾ ਵੀ? ਇੱਕ ਲੜਕਾ ਇਹਦਾ, 8 ਸਾਲ ਦਾ ਲੜਕਾ ਵੀ ਹੈ। ਇਹ ਸੈਕਿੰਡ ਮੈਰਿਜ? ਨਹੀਂ ਨਹੀਂ, ਸੈਕਿੰਡ ਮੈਰਿਜ। ਸਰ ਜਿਹੜਾ ਇਹ ਗੰਦਾ ਨਾਲ ਦੱਸਿਆ ਜਾ ਰਿਹਾ, ਕਹਿੰਦੇ ਵੀ ਇਹ 'ਚ ਪਾਣੀ ਦਾ ਬਹੁਤ ਜ਼ਿਆਦਾ, ਹੋ ਸਕਦਾ ਬੋਡੀ ਥੋੜ੍ਹਾ ਅੱਗੇ ਕਿਤੇ ਚਲੀ ਗਈ ਹੋਵੇ? ਬਿਲਕੁਲ ਜੀ, ਉੱਥੇ ਸਾਡੀ ਟੀਮ ਕਈ ਦਿਨ ਤੋਂ ਲੱਗੀ ਹੋਈ ਹੈ। ਜਿਹੜਾ ਹੈਗਾ ਉੱਥੋਂ ਹੀ ਮ੍ਰਿਤਕ ਦਾ ਮੋਬਾਈਲ ਸਾਨੂੰ ਬਰਾਮਦ ਹੋ ਗਿਆ ਹੈਗਾ ਅਤੇ ਬਾਕੀ ਅਸੀਂ ਡੈੱਡ ਬੋਡੀ ਲੱਭਣ ਦੀ ਕੋਸ਼ਿਸ਼ ਕਰ ਰਹੇ। ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ? ਇਹ ਅਸੀਂ 364, 302, 120 ਦਾ IPC ਦਾ ਵਾਧਾ ਕਰਤਾ FIR ਨੰਬਰ 67 'ਚ। ਘਰ ਵਾਲੀ ਕਰ ਲਈ ਹੈ, ਨਾਲ ਉਹਦੇ ਦਾ ਪ੍ਰੇਮੀ ਅਤੇ ਉਹਦੇ ਦੋਸਤ 2 ਕਰ ਲਏ ਨੇ, ਇੱਕ ਬੰਦੇ ਦੀ ਹਜੇ ਗ੍ਰਿਫਤਾਰੀ ਬਾਕੀ ਹੈ। ਆਵਾਜ਼ ਏਕਮ TV ਦੀ ਨਾਭਾ ਤੋਂ ਪੱਤਰਕਾਰ ਕਰਨ ਮਹਿਤਾ ਦੀ ਰਿਪੋਰਟ।